ਹੈਲੋ ਐਵਰੀਬਾਡੀ, ਕੀ ਹਾਲ ਆ ਸਭ ਦਾ। ਤੇ ਅੱਜ ਤਾਂ ਵੈਰੀ ਐਕਸਾਈਟਡ ਡੇ ਆ ਬਿਕਾਜ਼ ਮੈਨੂੰ ਗੁੱਡ ਹਾਰਵੈਸਟ ਮਿਲੀ ਆ ਹੈਗੇ ਮਟਰ ਤੇ ਇੱਧਰਲੇ ਪਾਸੇ ਹੈਗੇ ਮੂੰਗਰੇ ਤੇ ਹੈਗੇ ਥੋੜ੍ਹੇ ਜਿਹੇ ਮੂਲੀਆਂ ਦੇ ਲਹਿਰੇ ਪੱਤੇ। ਸੋ ਇਹਨਾਂ ਦੀ ਮੈਂ ਇਕੱਲੇ ਦੀ ਸਬਜ਼ੀ ਨਹੀਂ ਬਣਾਉਣੀ ਹੈਗੀ। ਇੱਕ ਆਲੂ ਪਿਆਜ਼ ਟਮਾਟਰ ਹਰੀਆਂ ਮਿਰਚਾਂ ਦਾ ਤੜਕਾ ਲਾ ਕੇ ਤੇ ਇਹਦੇ ਨਾਲ ਮੈਂ ਵਿੱਚ ਹੀ ਇਹਦੇ ਵਿੱਚ ਮੈਂ ਪਾ ਦੇਣੇ ਆ ਮਟਰ। ਸੋ ਮੇਰਾ ਅੱਜ ਦਾ ਜਿਹੜਾ ਡਿਨਰ ਆ ਰੈਡੀ ਆ ਤੇ ਤੁਸੀਂ ਕਰੋ ਇੰਜੋਏ ਤੇ ਆਪਣੀ ਸਭ ਦੀ ਸਿਹਤ ਦਾ ਖਿਆਲ ਰੱਖੋ ਤੇ ਹੈਲਥੀ ਗ੍ਰੀਨ ਵੈਜੀਟੇਬਲ ਤੇ ਫਰੂਟ ਖਾਣਾ ਨਾ ਭੁੱਲੋ ਤਾਂ ਜੋ ਤੁਹਾਨੂੰ ਗੁੱਡ ਸਿਹਤ ਮਿਲੇ। I hope you like this video. Like, comment and subscribe. Thank you for watching. ਤੇ ਚਲੋ ਤਿਆਰੀ ਕਰਦੇ ਹਾਂ ਸਬਜ਼ੀ ਬਣਾਉਣੇ ਦੀ। ਪਿਆਜ਼ ਹਰੀਆਂ ਮਿਰਚਾਂ ਬਸ ਮੈਂ ਇਹ ਚੀਜ਼ਾਂ ਯੂਜ਼ ਕੀਤੀਆਂ ਆ ਤੇ ਤੇਲ ਦੇ ਵਿੱਚ ਇਹਨਾਂ ਨੂੰ ਮੈਂ ਪਾ ਦਿੱਤਾ ਆ। ਤੇ ਇੱਧਰ ਮੈਂ ਸਾਰੀ ਸਬਜ਼ੀ ਨੂੰ ਕੱਟ ਲਿਆ ਆ। ਮੂੰਗਰੇ ਆਲੂ ਤੇ ਜਿਹੜੇ ਲਹਿਰੇ ਪੱਤੇ ਸੀਗੇ ਉਹ ਵੀ ਮੈਂ ਕੱਟ ਲਏ ਆ। ਚੰਗੀ ਤਰ੍ਹਾਂ ਧੋ ਲਿਆ ਇਹਨਾਂ ਨੂੰ। ਤੇ ਪਿਆਜ਼ ਦੇ ਵਿੱਚ ਆਪਾਂ ਪਾਉਂਦੇ ਹਾਂ ਜੀਰਾ ਤੇ ਹਲਦੀ, ਨਾਲ ਹੀ ਆਪਾਂ ਪਾ ਦਾਂਗੇ ਕਾਲੀ ਮਿਰਚ। ਹਰੀਆਂ ਮਿਰਚਾਂ ਪਾਈਆਂ ਇਸ ਕਰਕੇ ਥੋੜ੍ਹਾ ਅਵੋਇਡ ਕਰੋ ਕਾਲੀ ਮਿਰਚ ਤੇ ਨਮਕ। ਸਾਰੀਆਂ ਚੀਜ਼ਾਂ ਤੁਸੀਂ ਚੰਗੀ ਤਰ੍ਹਾਂ ਰਲਾ ਲਓ, ਇਹਨਾਂ ਨੂੰ ਮਿਕਸ ਕਰ ਲਓ। ਤੇ ਹੁਣ ਪਾ ਦਿੰਦੇ ਆਪਾਂ ਸਾਰੀ ਕੱਟੀ ਹੋਈ ਸਬਜ਼ੀ। ਤੇ ਜਿਹੜੇ ਮਟਰ ਆ ਉਹ ਮੈਂ ਕੱਲ੍ਹ ਭੁਰਜੀ ਬਣਾਉਂਗੀ ਉਹਦੇ ਲਈ ਉਹਦੇ ਨਾਲ। ਤੇ ਆਹ ਵਾਲੀ ਸਬਜ਼ੀ ਆਪਾਂ ਹੁਣ ਤਿਆਰ ਕਰਦੇ ਹਾਂ। ਢੱਕ ਦਿੱਤੀ ਸੀਗੀ ਮੈਂ, ਇਹਨੂੰ ਇੱਕ ਵਾਰੀ ਫੇਰ ਮਿਕਸ ਕਰ ਲਓ। ਤੇ ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਕਿਉਂਕਿ ਆਲਰੇਡੀ ਆਲੂਆਂ ਦੇ ਵਿੱਚ ਤੇ ਸਬਜ਼ੀ 'ਚ ਪਾਣੀ ਹੈਗਾ ਆ। ਹਰੇ ਪੱਤਿਆਂ ਵਾਲੀਆਂ ਸਬਜ਼ੀਆਂ 'ਚ ਘੱਟ ਲੋੜ ਹੁੰਦੀ ਹੈ। ਦੇਖੋ ਰੰਗ ਕਿੰਨਾ ਸੋਹਣਾ ਆਇਆ ਆ। ਤਿਆਰ ਆ ਸਬਜ਼ੀ ਆਪਣੀ। ਤੇ ਰੋਟੀ ਰਾਈਸ ਨਾਲ ਟਰਾਈ ਕਰੋ। ਹੋਪ ਯੂ ਲਾਈਕ ਇਟ। ਬਾਏ।